मैं मर जा सीबो, सीबो बब्बू मंगर ला के भीखियों जुत्ती लेके आई आ मंगर लग के वो मैं मच गई ला इन्नी गल्ला कर दिया देखे बद्दा थल्ले ला रखिया फलाना कर रखिया दस मैं तेरा लेके खागी कुछ ना तू मेरी घर जमी सिरे लाती जोड़े जुतियां बूढ़े बूढ़े पाउंदे हुंदे ने तू जा देर काने भी मई पावा तू जो मर्जी कर कर तेरा मंगावा बाहू में योर हाथों पे ले जाऊं अरे तेरे बाहें तोड़ दूं मैं छोटी से देख ले केड़ा वेला हो गया इतने मैंने बिठा के गई कहीं तेल पवा के लियानी आ हाल तक मुड़ी नहीं तेल पवा गई मैं किन्ना चिर उड़ीकी जावा इन कि गड्डिया खड़िया थी उत्थे मैनू समझ नहीं आती ऊँ फिर दे चांबली लैके स्कूटरी कित ऊँ ना कुत्ते कत्तिया ने राज फड़ ली हो स्यापा खड़ा हो गया हो मेरी जान नू मैं इतने उड़ीकी जानी आ बैठी वो उत्थे कित परचरी होगी किसी काम निगाह नहीं समार के शामरी क्यों गैलों गई थी ना जोत बनी नहीं जोत तो बन गई मैं कहना हजे भी तुम तो लगे सही आ शीपो ही है आप पता नहीं किधर आंदे ने चौरे तोरे बेले होर शीपो ठीक है भरजाई बे ठीक है मैं तो तू दस तेरी डूड अख समरी है कि नहीं समरी ओ मेरी तो समर गई मैनू तो पूरा दींदा एनका तो कड़का बई है शीपो बई है की गल ਇੱਥੇ ਮੇਰੇ ਕੋਲੇ ਮਖਿਆਲ ਲੱਗਿਆ ਹੋਇਆ ਕਾ ਡੂਮਣੇ ਮੱਝ ਤਾਂ ਤੂੰ ਪੈਣੀ ਆ ਨਹੀਂ ਗਿਆ ਦੇਖ ਲੈ ਮੇਰੇ ਗੱਲ ਯਾਦ ਆ ਜਿੱਦੇ ਸੀ ਪੋਤਰੀ ਬਰਾਤ ਲੈ ਕੇ ਗਿਆ ਸੀ ਹੈ ਪਿੰਡ 'ਚ ਗੱਲਾਂ ਹੋਈਆਂ ਸੀ ਵੀ ਇੰਨੀ ਨਰਮ ਬੁੜੀ ਪੁਰਾਣੀਆਂ ਗੱਲਾਂ ਤੈਨੂੰ ਯਾਦ ਕਰਾਉਣੀਆਂ ਪੈਣਗੀਆਂ ਸੀ ਬੋ ਤੇ ਕੋਈ ਪਤਾ ਲੱਗਦਾ ਅੱਛਾ ਮੇਰੀ ਗੱਲ ਸੁਣੋ ਤੁਸੀਂ ਨੇ ਕਿ ਮੇਰੇ ਤੋਂ ਅੰਬ ਲੈਣੇ ਨੇ ਨਾਲੇ ਪੁਰਾਣੀਆਂ ਗੱਲਾਂ ਤੋਂ ਨਾਲੇ ਅੱਜ ਦੀਆਂ ਤੋਂ ਓਹੋ सड़े मलंगा सुखने लेंदे फिरदे ने सिरियां च जान जोगे हो रहे ने मारी गल सुन लै सानू तीवी दा मेड़ा ना मारी जान जोगे सोने लत्तां हो रहियां ने हुण सोडे ट्रक तीमियां दे आउणगे बे सुपने लैणे छड्ड दिओ सुपने लैणे ए सुपने सोडे कदे पूरे नहीं होणे जिथे जाऊ उ मेरा जी कर दे जाऊ देख चाहे कुछ कही जा पहला मड़कदा नहीं रही तेरे च गल नहीं रही बे मेरी गल सुन लै मलंगड़िया छड़िया मलंगा घरे सोडे नूहा मुरे सोडे पुगदी नी इथे आके मार दियो चोरो तेरे पानी डांगा तेरे पादा नहीं पुगदी पानी भर दे मेरी नू सड़े होए मुस्के होए किमे मेरे आले दाले हो रहे ने हैं सड़े होए मलंगा मलंग मलंग कोई नहीं फड़ा दे जे मेरे झोले ना फिर मैं झोले इथे सड़ जाऊं मैं झोला भी नहीं लेके जाना मन मन जर्दा खांदे ने शिबो च एडी ताकत आई कि मैं अपा नु इना बोल गया जहा मेरी तो गल चुभती आ गल झोरे वाली है गल सुन लो मेरी शिबो इना किवें बोल गई पत्ता सट अच्छा एक गल होर है चक शिबो पता क्यों बोल गई शिबो दा आ गया लोट बई होर हो ना नू लग गई मास्टर नी सही गल है इहदे नाल स्कूटरी ते फिरदी है हां केड़े दिंदी सही गल है आप ही बोल निकल लग गया हां शिबो तो बोल दी थी दो चगाई करन जांदी थी मेरे गल याद आ जदे नु ब्याहण जाना सी हां एह भाई मेरे कोल आ गए कहने करनैल सिया भी कैलिया ओदो जवानी परे कैला कहंदे सी मैनू हां हां कहों दा रहे हैं हां भी कैलिया भी भाई कल नाले तू घोड़ी लेके जानी आ नाले तेरी दमूक ते बोता गड्डी तेरी असी लेके जावांगे बरातियां वास्ते लै इहदे मुंह च बोल नहीं सी मैं आप देखी आ इह तैनू मुंह च बोल दी गल दसदा अपने नाल चगाबी बनी रही है हाँ।
ਨਰਮਾ ਚਗਾਉਣ ਜਾਂਦੀ ਰਹੀ ਹੈ, ਆਹੋ ਮਿਰਚਾਂ ਤੜਾਉਂਦੀ ਰਹੀ ਹੈ, ਬੀੜੀ ਵੀ ਰਹੀ ਹੈ, ਭਰਜਾਈ ਕਿਹਦਾ ਕਰੇ। ਹਾਂ ਸੀਬੋ ਤਾਂ ਬੋਲਦੀ ਨਹੀਂ, ਮੂੰਹ ਚ ਹੀ ਨਹੀਂ ਬੋਲ। ਅੱਛਾ ਆ ਜਿਹਦੇ ਹੁਣ ਐਡੀ ਜੀਭ ਹੈ। ਹਾਂ ਹੂੰ ਹਾਂ ਉਹ ਤੁਸੀਂ ਗੱਲ ਛੱਡੋ ਯਾਰ। ਹਾਂ ਤੁਸੀਂ ਭੋਗ ਤੇ ਜਾਓਗੇ ਫਿਰ ਤਾਂ ਦੱਸੋ, ਬਾਜੀ ਲਾ ਕੇ ਚੱਲੀਏ ਫਿਰ ਤਾਂ, ਨਹੀਂ ਮੈਂ ਮੱਥਾ ਟੇਕ ਕੇ ਆਉਣਾ। ਮੈਂ ਤਾਂ ਕਿਹਦਾ ਭੋਗ ਆ, ਚਾਰ ਰੁਪਈਆ ਚੜਾ ਕੇ ਆਉਂ। ਉਹ ਕਿਹਦਾ ਓਏ, ਪਤਾ ਨਹੀਂ ਤੁਹਾਨੂੰ? ਨਾ ਕਿਹਦਾ? ਉਹ ਗਾਨੀ ਵਾਲੀ ਦਾ ਭੋਗ ਆ ਤੇਰੇ। ਸੱਚੋ ਵੀ ਚੱਲ ਗਈ ਸੀ, ਭੁੱਲ ਗਏ ਤੇ ਚੰਦਰੀ ਉਹ ਵੀ ਚੱਲ ਗਈ ਸੀ। ਦੇਖ ਲੈ ਗਾਨੀ ਵਾਲੀ ਮਰਨੀ ਮਰ ਗਈ, ਉਹਦੇ ਵਰਗਾ ਨਖਰਾ ਨਹੀਂ ਬਣਿਆ ਕਿਸੇ ਦਾ। ਸਹੀ ਗੱਲ, ਰਕਾਨ ਬੁੜੀ ਸੀ, ਸਿਰੇ ਦੀ ਰਕਾਨ ਜਮਾ ਕਹਿੰਦੀ ਕਹਾਉਂਦੀ ਸੀ ਬਈ ਭਾਰ ਵੀ ਬਹੁਤ ਢੋਇਆ ਇਹਨੇ, ਐਵੇਂ ਕਹਿਦੀ ਹੈ ਘਰ ਬੰਨਤਾ। ਦੇਖ ਲਾ ਘਰ ਬੰਨ ਗਈ, ਜਵਾਕ ਕਿਤੇ ਲੱਗ ਗਏ ਸਾਰੇ ਆਪੋ ਆਪਣੇ। ਮੈਂ ਕਹਿੰਦਾ ਐਂ ਕਰਦੇ ਆ ਲਾ ਕੇ ਬਾਜੀ ਚੱਲਦੇ ਆ ਫਿਰ, ਹੋਰ ਹੁਣ ਆ ਨਿਬੇੜ ਕੇ ਯਾਰ ਚੱਲੀਏ। ਚਲੋ ਫਿਰ ਫਿਰ ਬਸਾਰ ਇੱਕ ਗੱਲ, ਮੇਰੀ ਸੀਬੋ ਦੀ ਮਾੜੀ ਲੱਗੀ ਮੈਨੂੰ। ਕੋਈ ਨਾ ਕੋਈ ਨਾ, ਸੀਬੋ ਨੂੰ ਕਦੇ ਫੇਰ ਡੱਕਾਂਗੇ। ਐ ਹੁਣ ਸੀਬੋ ਸੀਬੋ ਦਾ ਯਾਰ ਉਹੀ ਗੱਲ ਸ਼ੇਰਾ ਤੇਰੀ, ਐ ਬਾਰ ਬਾਰ ਤੂੰ ਜ਼ਖਮਾਂ ਤੇ ਲੂਣ ਨਾ ਪਾਇਆ ਕਰੂੰ, ਫੇਰ ਦੇਖਾਂਗੇ ਕਦੇ ਸ਼ੇਰਾ, ਕਦੇ ਬਣ ਕੇ ਡੱਕਰਾਂਗੇ, ਫੇਰ ਕੇ ਡੱਕਾਂਗੇ ਸੀਬੋ ਨੂੰ, ਫੇਰ ਦੇਖਾਂਗੇ ਕਦੇ। ਮੇਰੀ ਵੀ ਗੱਲ ਚੁੱਭਦੀ ਐ ਯਾਰ, ਪਾ ਐਨਾ ਗਾਨੀ ਵਾਲੀ ਦਾ ਘਾਟਾ ਕਾਹਨੂੰ ਪੂਰਾ ਹੁੰਦਾ। ਸਹੀ ਗੱਲ, ਜੀਰੀ ਤਾਂ ਨਹੀਂ ਮਾੜੀ ਹੈਗੀ ਆਪਣੀ? ਨਹੀਂ ਨਹੀਂ ਮੰਨਦਾ ਗੱਲ। ਹੋਰ ਹੁਣ ਸਪਰੇ ਇੱਕ ਕਰਾ ਹੂ ਹੁਣ ਤੇਲ ਵਾਲੀ। ਸਹੀ ਗੱਲ, ਕਰਦਾਂਗੇ ਕੋਈ ਨਾ ਦੋ ਚਾਰ, ਚਲ ਕੇਰਾਂ ਕਰਦਾਂਗੇ, ਮੁੜ ਕੇ ਲੋੜ ਨਹੀਂ, ਕਿਉਂ ਪੀਲੀ ਉਸਾ ਤਾਂ ਟਾਈਮ ਲਊਗੀ ਹਜੇ। ਆ ਸਹੁਰੀ ਕਿਹੜੀ ਫਿਰਦੀ ਆ, ਉਹ ਬੇਲਾਂ ਚ ਹੱਥ ਮਾਰਦੀ ਦੇਖਣਾ। ਕਿਹੜੀਆਂ ਭਾਈ? ਓਹੋ ਤੂੰ ਸਹੁਰੀ ਸਿਖਰ ਦੁਪਹਿਰੇ ਕਿੱਧਰ ਫਿਰਦੀਆਂ ਬੇਲਾਂ ਚ ਹੱਥ ਮਾਰਦੀ? ਉਹ ਨਾ ਨਾ ਜੀ, ਮੈਂ ਤਾਂ ਨਾ ਬਸ ਆਹ ਕੱਦੂ ਜੇ ਦੇਖਣ ਆਈ ਸੀਗੀ, ਮੈਂ ਕਿਹਾ ਚੱਲ ਇੱਕ ਡੰਗ ਦੀ ਸਬਜ਼ੀ ਬਣ ਜੂਗੀ। ਅੱਛਾ ਬੱਬੂ ਆ, ਬੱਬੂ ਆ ਇਹ ਤਾਂ ਆਪਣੀ ਘਰ ਦੀ ਕੁੜੀ ਹੈ। ਤੂੰ ਭਾਈ ਦੱਸ ਦਿੰਦੀ ਆਪਾਂ ਸਬਜ਼ੀ ਕਰਕੇ ਫੜਾਉਂਦੇ ਘਰੇ। ਨਾ ਹੈਂ, ਨਾ ਨਾ ਭਾਜੀ, ਬਸ ਮੈਂ ਆਖਾ ਚੱਲ ਮੈਂ ਆਪ ਹੀ ਜਾ ਕੇ ਦੇਖ ਲਿਆਉਨੀ ਆ। ਓਹੋ ਇੱਥੇ ਬੇਬੇ ਨਾਲ ਤਾਂ ਆਪਣਾ ਬਾਲਾ ਸਹਿਚਾਰ ਸੀ, ਹੈਂ ਇੱਥੇ ਬੇਲਾਂ ਚ ਸੱਪ ਜਾਊ ਕੋਈ ਲੜ ਤੇਰੇ। ਸ਼ੇਖਰ ਦੁਪਹਿਰੇ ਕਿੱਧਰ, ਚੱਲ ਆ ਜਾ ਤੈਨੂੰ ਚਾਹ ਪਾਣੀ ਪਿਆਉਂਦੇ ਆ। ਨਾ ਨਾ ਭਾਜੀ ਚਾਹ ਤਾਂ ਨਹੀਂ ਮੈਂ ਪੀਣੀ, ਬਸ ਮੈਂ ਆਖਾ ਚੱਲ ਮਾੜੀ ਮੋਟੀ ਕੱਦੂ ਕੁੱਦੂ ਜੇ ਲਿਆ, ਅੱਜ ਕੱਲ ਸਬਜ਼ੀਆਂ ਬਹੁਤ ਮਹਿੰਗੀਆਂ ਨੇ। ਉਹ ਚੱਲ ਕੋਈ ਨਾ ਭਾਈ, ਹੁਣ ਤਾਂ ਤੋੜਲੇ ਹੋਣਗੇ, ਆ ਜਾ ਚੱਲੀਏ। ਹੋਰ ਆ ਜਾ, ਨਾ ਨਾ ਭਾਜੀ ਮੈਂ ਤਾਂ ਨਹੀਂ ਜਾਣਾ। ਚੱਲ ਕੋਈ ਨਾ, ਜੇ ਨਹੀਂ ਤੋੜੇ ਮੈਂ ਤੋੜ ਕੇ ਫੜਾਉਂ ਘਰੇ। ਹੋਰ ਆ ਜਾ ਉੱਥੇ ਆ ਜਾ, ਸ਼ੇਖਰ ਦੁਪਹਿਰਾ ਕਾਮਲੀਆ ਕਿੱਧਰ ਤੁਰੀ ਫਿਰਦੀ ਆ। ਆ ਜਾ ਚਾਹ ਦੀ ਪਿਆਲੀ ਪਿਆਉਂਦੇ ਆ ਤੈਨੂੰ, ਚੱਲ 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 ਤੁਰਿਆ ਚੱਲ ਚੱਲੂ। ਆਪਣੀ ਘਰ ਦੀ ਗੁੱਡੀ ਹੈ ਬੱਬੂ, ਆ ਤਾਂ ਆਪਣੀ। ਆਹੋ ਚਾਹ ਚੂਤ ਕਰੀ ਨੀ ਹਜੇ? ਓਏ ਹੋਰ ਭਾਈ ਤੇਰੀ ਸੱਸ ਠੀਕ ਹੈ? ਹਾਂਜੀ ਠੀਕ ਆ। ਤੁਰੀ ਫਿਰਦੀ ਹੂ? ਆਹੋ ਤੁਰੀ ਫਿਰਦੀ ਆ। ਚਲੋ ਤੁਰੀ ਫਿਰਦੀ ਰਹੇ ਭਾਈ। ਦੇ ਤੇ ਚਿੱਬੜ ਤੋੜ ਕੇ। ਚਿੱਬੜ ਤੋੜਦਾ ਤੀਉਂ ਤਾਂ ਸਿਖਰ ਦੁਪਹਿਰੇ ਮੰਡੀ ਪਈ ਦੀ ਕੱਦੂ ਤੋੜਨਾ, ਮਹਾਂ ਚਲ ਘਰੋਂ ਡੱਬੀ ਲਿਆਉਣੀ ਪਊ। ਡੱਬੀ ਲਿਆਉਣੀ ਪਊ? ਆ ਗੱਲ ਸੁਣੋ ਭਾਈ, ਡੱਬੀ ਹੈਗੀ? ਨਾ ਭਾਈ ਮੇਰੇ ਕੋਲ ਤਾਂ ਡੱਬੀ ਹੈ ਨੀ, ਤੁਸੀਂ ਮੇਰੀ ਇੱਕ ਗੱਲ ਸੁਣੋ, ਆ ਚਾਹ ਬਣਾਉਣ ਨੂੰ ਤਾਂ ਬਹੁਤ ਟਾਈਮ ਲੱਗੂਗਾ, ਮੈਨੂੰ ਘਰੇ ਹੋਰ ਵੀ ਕੰਮ ਆ ਤੇ ਮੈਂ ਜਾਣਾ। ਚੱਲ ਜਾ ਭਾਈ, ਬੈਠੀ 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 ਮਾੜਾ ਜਾ। ਬਹਿ ਜਾ ਭਾਈ, ਬਹਿ ਜਾ ਬਹਿ ਜਾ ਬਹਿ ਜਾ। ਥੋਡਾ ਕੀ ਹੱਕ ਆ ਮੈਨੂੰ ਪੈਸੇ ਦੇਣ ਦਾ? ਨਹੀਂ ਭਾਈ ਸਾਗਣ ਬਿਹਾਰ, ਚੁੱਪ ਕਰਕੇ ਭਾਈ ਮੁੱਠੀ ਚ ਲੈ ਲੈ। ਹੋਰ ਸੱਸ ਨੂੰ ਲੈ ਕਰ ਤੇਰੀ ਨੂੰ, ਹੋਰ ਆਇਆ ਵੀ ਚੱਲ ਚਾਹ ਪਾਣੀ ਬੰਦਾ ਪੀ ਜੇ, ਮੇਲ ਮਿਲਾਪ ਬਣਿਆ ਰਹੇ। ਕੀ ਗੱਲ ਭਾਈ ਸਾਹਿਬ, ਸਾਨੂੰ ਚਾਹ ਪੀਣ ਵਾਸਤੇ ਇਹੀ ਜਗ੍ਹਾ ਬਚੀ ਆ, ਕੋ ਸਾਡੇ ਘਰੇ ਕੀ ਚਾਹ ਨਹੀਂ ਬਣਦੀ?
जिथे तुसी बोलदे हो मैं कहना कोई दुध दी शीशी मेरे मुंह नूं लगी आ वी मैं थोड़ियां गल्लां नहीं समझदी ना भाई अही जी दा कोई गल नहीं भाई मैं ता सुनया ती वी नूं चंगी ऐ दा सस तो वी गाहां नांगी होई नाले भाई जे तेरी कोई सच गल कहंदी आ कोई जो भी दस दिया कर अही जी गल नहीं आहो थोनू दस दिया मैं बे थोनू को हां बड़ा शेरिया पेंदा पाया पाया पाई पाई ना भी मैं नहीं बहना ना थोनू को घरे ता थोड़े पुछदा नहींगा ते मैनू कह दिया के सानू दस दिया कर करो ता तड़के मार कर दे थोनू घर बारे बंद कट ना बोली सेना मेरा ब्लड बाचू समझा दे कुड्डी नु बे साटे घरे पहला ता लड़ाई कदे पई नहीं आ चोर हो तू इकट्ठे हो के साटे लड़ाई पवावोगे ना भाई यह ज्यादा मस्क दे नहीं साडा कोई लत जिटी अल लेगी हजे सिर चढ़दिया की ओए मैं फल्ला मैनू मैं कोई ना आए मैं छड़े मलंग इकट्ठे हो गए लोका दे घरां दे कंसोहा लैंदे ने नहीं तीए नहीं तू गलत समझ गई भाई आ चक लोड नहीं मैनू थोड़े पैसियां दी ओ कोई ना भाई चोरे इकट्ठे हो गए हट तू इथे कट जा इदे नाल कड़ा भाई काटा पैंदा दी कोई लै जांदी सौरी ए सागण ਥੋਟੇ ਪੈਣਗੀਆਂ ਓਏ ਤੂੰ ਬਾਅਦ ਕੀ ਪੈਣਗੀਆਂ ਆ ਬੱਬੂ ਨਹੀਂ ਬੈਠੀ ਦੇਖਾਂ ਭਲਾ ਗੁੜ ਬੱਬੂ ਠੀਕ ਹੈ ਹਾਂ ਅੰਮਾ ਜੀ ਮੈਂ ਤਾਂ ਠੀਕ ਹਾਂ ਤੁਸੀਂ ਸੁਣਾਓ ਕਿਵੇਂ ਠੀਕ ਹੋ ਹਾਂ ਠੀਕ ਆ ਪੁੱਤ ਠੀਕ ਆ ਪੈਰੀ ਪੈਣੀਆਂ ਜਿਉਂਦੀ ਰਹਿ ਪੁੱਤ ਹੋਰ ਠੀਕ ਹੈ ਹਾਂ ਬਸ ਠੀਕ ਆ ਹੋਰ ਤਾਂ ਅੰਮਾ ਜੀ ਠੀਕ ਆ ਮੈਂ ਆਖਿਆ ਚਲ ਆ ਸੁੱਕੀਆਂ ਜੀਆਂ ਪਾਥੀਆਂ ਲੈ ਆਵਾਂ ਅੱਗ ਲੱਗਣਾ ਸਿਲੰਡਰ ਵੀ ਮੁੱਕ ਗਿਆ ਚੱਲ ਵਧੀਆ ਰਹੀ ਇੱਕ ਬੱਦਲ ਬੋਲ ਆ ਰਿਹਾ ਉੱਤੋਂ ਹੋਰ ਆ ਦੂਜਾ ਉੱਤਲ ਹੋਰ ਸੁਣ ਲਾ ਅੰਮਾ ਜੀ ਮੈਂ ਤੜਕੇ ਗਈ ਖੇਤ ਮੈਂ ਆਖਿਆ ਚੱਲ ਸਬਜ਼ੀਆਂ ਇੰਨੀਆਂ ਮਹਿੰਗੀਆਂ ਨੇ ਵੀ ਮੈਂ ਕੋਈ ਤੋਰੀ ਕੱਦੂ ਤੋੜ ਲਿਆਉਂਦੀ ਹਾਂ ਤੇ ਜਦੋਂ ਭੈਣੇ ਮੈਂ ਉੱਥੇ ਕੱਦੂ ਤੋੜਨ ਗਈ ਬਾਗਰੂ ਰੱਬ ਬਚਾਵੇ ਇਹਨਾਂ ਛੜਿਆਂ ਤੋਂ ਮੇਰੇ ਤਾਂ ਮਗਰ ਆ ਗਏ ਪਤਾ ਨਹੀਂ ਉਹ ਵੀ ਕਿੱਥੋਂ ਲੈ ਦੱਸ ਲੈ ਦੇਖ ਲੈ ਤੂੰ ਮੇਰੀ ਗੱਲ ਸੁਣ ਲੈ ਨਹੀਂ ਮੈਂ ਲੰਬਰਦਾਰਾਂ ਦਾ ਬੁੜਾ ਮੁੱਕ ਗਿਆ ਨਰਭਾਈ ਦਾ ਪਿਓ ਮੈਂ ਉਹਨਾਂ ਦੇ ਬੈਠਣ ਵਾਗੀ ਮੈਨੂੰ ਪਤਾ ਤੇ ਮਾਰੀ ਜਾਣ ਵਾਲੇ ਜਿੱਧਰਲੀ ਗਲੀ ਵੜ ਉਧਰੇ ਮੱਥੇ ਲੱਗਦੇ ਨੇ ਟਿੱਕੇ ਵਾਲੇ ਪੰਡਤ ਵਾਂਗੂ ਕੀ ਕਰਾਂ ਸਹੀ ਗੱਲ ਆ ਬੇਬੇ ਜੀ ਤੇਰੀ ਮੈਨੂੰ ਆ ਕੇ ਪਤਾ ਕੀ ਕਹਿੰਦਾ ਚੌਰਾ ਓਖੇ ਕੋਈ ਨਹੀਂ ਭਾਈ ਓਖੇ ਤੈਨੂੰ ਤੂੰ ਕਾਹਤਾ ਇੰਨਾ ਤੰਗ ਹੋਈ ਓਖੇ ਅਸੀਂ ਸਬਜ਼ੀ ਬਣਾ ਕੇ ਤੁਹਾਡੇ ਘਰੇ ਫੜਾ ਆਉਂਦੇ ਪਰ ਪੁੱਛਣ ਵਾਲਾ ਹੋਵੇ ਬੇੜਾ ਬੈਠੀ ਕੀੜੇ ਪੈਣਿਆਂ ਨੂੰ ਬੇ ਘਰੇ ਤਾਂ ਤੁਹਾਨੂੰ ਕੋਈ ਪੁੱਛਦਾ ਨਹੀਂ ਹੈ ਬੇ ਘਰੇ ਤਾਂ ਤੁਹਾਨੂੰ ਕੋਈ ਬੁਲਾ ਕੇ ਰਾਜੀ ਨਹੀਂ ਤੇ ਲੋਕਾਂ ਦੀਆਂ ਜਨਾਨੀਆਂ ਨੂੰ ਤੁਸੀਂ ਸਬਜ਼ੀਆਂ ਬਣਾ ਕੇ ਦਿੰਦੇ ਹੋ ਰੋਟੀ ਤਾਂ ਆਪ ਨੂੰ ਨਹੀਂ ਮਿਲਦੀ ਓਹੋ ਤੈਨੂੰ ਮੈਨੂੰ ਦੇਣਗੇ ਪਰੌਂਠੇ ਬਣਾ ਕੇ ਇਹ ਨਹੀਂ ਅੰਮਾ ਜੀ ਮੈਨੂੰ ਤਾਂ ਪਤਾ ਕੀ ਕੀਤਾ ਨਾ ਧੱਕੇ ਨਾ ਭੈਣੇ ਮੋਟਰ ਤੇ ਲਿਆਇਆ ਤੇ ਬੈਂਚ ਤੇ ਬਿਠਾਤਾ ਜਿਹੜਾ ਲੱਕੜ ਜੇ ਦਾ ਬਣਿਆ ਹੁੰਦਾ ਮੱਝਾ ਜਾ ਅਖੀ ਇੱਥੇ ਭਾਈ ਜਾ ਚਾਹ ਬਣਾਉਂਦੇ ਆ ਤੇ ਚੌਰਾ ਇੱਕ ਹੋਰ ਇਹਨਾਂ ਦਾ ਅਖੇ ਤੇਰੇ ਕੋਲ ਡੱਬੀ ਹੈਗੀ ਆ ਪਹਿਲਾਂ ਪੁੱਛ ਮੈਂ ਕੀ ਬੀੜੀਆਂ ਪੀਣੀਆਂ ਕਰਦੀ ਉੱਥੇ ਹੁਣ ਇਹਨੂੰ ਪੁੱਛਣ ਵਾਲਾ ਹੋਵੇ ਵੀ ਤੂੰ ਗਲੀ ਦੀ ਹਾਤੀ ਭੈਣ ਨੂੰ ਛੇੜਦਾ ਵੇ ਤੂੰ ਆਪਦੀ ਨੂੰ ਛੇੜ ਕੇ ਦੇਖ ਤੈਨੂੰ ਪਤਾ ਲੱਗੇ ਆ ਇੱਕ ਹੋਰ ਮਾਂ ਜੀ ਹੈ ਆ ਪਿੰਡ ਵਾਲਿਆਂ ਦੀ ਪਤਾ ਨਹੀਂ ਕਿ ਅਕਲ ਤੇ ਪਰਦਾ ਪਿਆ ਹੋਇਆ ਆ ਜਿੰਨੇ ਛੜੇ ਘਰੋਂ ਕੱਢੇ ਵੱਡੇ ਨੀ ਉਹਨਾਂ ਨੂੰ ਨੰਬਰਦਾਰੀ ਦੇ ਦਿੰਦੇ ਨੇ ਪਰ ਪੁੱਛਣ ਵਾਲਾ ਹੈ ਮਲੰਗਾਂ ਨੂੰ ਕੋਈ ਪੁੱਛਦਾ ਨਹੀਂ ਤੇ ਪਿੰਡ 'ਚ ਕਾਹਤੋਂ ਤੁਸੀਂ ਨੰਬਰਦਾਰੀ ਦਿੰਦੇ ਹੋ ਨਹੀਂ ਮੇਰੀ ਗੱਲ ਸੁਣ ਜਿਹੜੀਆਂ ਬੱਸਾਂ ਜਾਂਦੇ ਨੇ ਉਹਨਾਂ ਦੇ ਪਿੰਡ ਵਿੱਚ ਦੇ ਉਹਨਾਂ ਦੇ ਡਰਾਈਵਰਾਂ ਕਨੈਕਟਰਾਂ ਨੂੰ ਵੀ ਕਹਿ ਰੱਖਿਆ ਵੀ ਸਾਡਾ ਨਾਂ ਲਾਈ ਦੇ ਜੇ ਕੋਈ ਤੁਹਾਡੀ ਟਿਕਟ ਨਾ ਕੱਟੋ ਲੈ ਦੱਸ ਕਿੱਧਰ ਦੇ ਮੰਤਰੀ ਹੋਏ ਖੜੇ ਨਾ ਨੀ ਭੈਣੇ ਉਹੀ ਤਾਂ ਗੱਲ ਆ ਨੀ ਅੰਮਾ ਜੀ ਸਤਾਇਆ ਪਿਆ ਨੀ ਚਾਰ ਪੰਜ ਜਾਣੇ ਚੌਰੇ ਨੀ ਜਿਹੜੀ ਗੜੀ ਬੜੋ ਨੀ ਉੱਥੇ ਮੂਹਰੇ ਖੜੇ ਹੁੰਦੇ ਆ ਜਿਹੜੇ ਰਸਤੇ ਜਾਵੋ ਨੀ ਉੱਥੇ ਖੜੇ ਹੁੰਦੇ ਆ ਨੀ ਚੌਰੇ ਉੱਥੇ ਤਾਂ ਬੀਬੀ ਸਟੋਪ ਰੱਖੀ ਬੈਠੇ ਨੇ ਸਟੋਪ ਚਾਹ ਬਣਾਉਣ ਨੂੰ ਨੀ ਫਿਰ ਉਹੀ ਗੱਲ ਹੋ ਗਈ ਬੱਬੂ ਕਹਿੰਦੀ ਵਿਹਲੀ ਰਨ ਪਰਾਉਣਿਆਂ ਦੀ ਨਾ ਪੇਕਿਆਂ ਦੀ ਨਾ ਸਹੁਰਿਆਂ ਦੀ ਘਰੇ ਤਾਂ ਮਾਰੀ ਜੜਾਂ ਨੂੰ ਕੋਈ ਪੁੱਛਦਾ ਨੀ ਬਾਹਰ ਤੀਵੀਆਂ ਨਾਲ ਖੱਸਦੇ ਫਿਰਦੇ ਨੇ ਨੀ ਸਹੀ ਗੱਲ ਆ ਬੇਬੇ ਜੀ ਉੱਤੋਂ ਮੈਨੂੰ ਕਹਿੰਦਾ ਅਖੇ ਤੇਰੀ ਬੀਬੀ ਨੂੰ ਨਾਲ ਲਿਆਇਆ ਕਰ ਅਖੇ ਚਾਹ ਪਾਣੀ ਇਕੱਠੇ ਪੀ ਲਿਆ ਕਰਾਂਗੇ ਮੈਂ ਤਾਂ ਕਹਿੰਦੀ ਵੇੜਾ ਬੈਠੀ ਆਣ ਦੇ ਕੀੜੇ ਪੈ ਜਾਣ ਕੀੜੇ ਲੈ ਜਿਉਣਿਆਂ ਦੇ ਬੀਬੀ ਤਾਂ ਕਹਿੰਦੀ ਵਿਹਲੀ ਹੋਈ ਆ ਤੁਹਾਡੇ ਵਾਸਤੇ ਆਹੋ ਲੈ ਪਰ ਸ਼ਰਮ ਨਹੀਂ ਆਉਂਦੀ ਹੋਵੇ ਵੀ ਤੁਹਾਡੀ ਬੀਬੀ ਬੁਲਾ ਲਿਆ ਕਰ ਵਾਹ ਜੇ ਉਹਨਾਂ ਦੀ ਬੀਬੀ ਨੂੰ ਕੋਈ ਬੁਲਾ ਲਏ ਤਾਂ ਉਹਨਾਂ ਦਾ ਸੱਪ ਲੜ ਜਾਂਦਾ ਨਹੀਂ ਸਹੀ ਗੱਲ ਆ ਭੈਣ ਉਹ ਤਿੰਨ ਚਾਰ ਚੌਰੇ ਲੈ ਜਾਣੇ ਆਏ ਨਹੀਂ ਹੈਗਾ ਵੀ ਕੋਈ ਪਾਠ ਪੂਠ ਕਰ ਲਗੇ ਚੱਲ ਚੰਗਾ ਅੰਮਾ ਜੀ ਉਹ ਚੁਗਲੀ ਕਰਨ ਦੀ ਤਾਂ ਮੈਨੂੰ ਆਦਤ ਨਹੀਂ ਮੈਂ ਤਾਂ ਵੈਸੇ ਹੀ ਦੱਸਿਆ ਤੈਨੂੰ ਮਾਰੀ ਜੜ ਵਾਲੇ ਬੱਬੂ ਉਹੀ ਥੁੱਕ ਸੱਟਦੇ ਫਿਰਦੇ ਰਹਿੰਦੇ ਨੇ ਸਾਰਾ ਦਿਨ ਬਿਨਾਂ ਗੱਲ ਤੋਂ ਚੱਲ ਚੰਗਾ ਗਲੀਆਂ 'ਚ
ਚੱਲ ਚੰਗਾ ਅੰਮਾ ਆ ਤੇਰੇ ਪੁੱਤ ਨੇ ਕਹਿਣਾ ਪਾਥੀਆਂ ਲੈਣ ਗਈ ਸੀ ਪਤਾ ਨਹੀਂ ਕਿਹੜੇ ਮੇਲੇ 'ਚ ਤੁਰ ਗਈ ਨਹੀਂ ਅੰਮਾ ਜੀ ਮੈਂ ਤੈਨੂੰ ਕੀ ਦੱਸਾਂ ਇਹਨਾਂ ਚੋਰਿਆਂ ਨੇ ਤਾਂ ਨਾ ਜੀਣਾ ਦੁੱਬਰ ਕੀਤਾ ਜੀਣਾ ਅੰਮਾ ਜੀ ਕੰਨ ਲਾ ਲਾ ਕੇ ਗੱਲਾਂ ਸੁਣਦੇ ਨੇ ਲੋਕਾਂ ਦੀਆਂ ਕਦੇ ਲੋਕਾਂ ਦੀਆਂ ਕੰਧਾਂ ਤੋਂ ਦੀ ਦੇਖਦੇ ਨੇ ਕਦੇ ਕੌਲਿਆਂ ਤੋਂ ਦੀ ਦੇਖਦੇ ਨੇ ਦੱਸ ਭਲਾ ਕੀ ਕਰੀਏ ਮਾਰੀ ਜੜ ਵਾਲੇ ਤਾਂ ਕੰਧਾਂ ਕੌਲਿਆਂ ਨਾਲ ਲੱਗੇ ਰਹਿੰਦੇ ਨੇ ਹੋਰ ਗੱਲ ਕਰੇ ਬੱਬੂ ਜਿੱਦੇ ਫਸ ਕੇ ਕੰਧ ਨਾਲ ਲੱਗੇ ਹੋਏ ਫੜਕੇ ਲਾ ਤੇ ਥੱਲੇ ਡੇਗ ਲੈ ਹਾਂ ਆਪੇ ਬਸ਼ਰਮੀ ਮੰਨਣਗੇ ਗੱਲ ਤਾਂ ਤੇਰੀ ਸਹੀ ਚੱਲ ਚੰਗਾ ਅੰਮਾ ਜੀ ਹੁਣ ਮੈਂ ਵੀ ਚੱਲਾਂ ਚੰਗਾ ਸਮਾਨ ਸਮੂਨ ਲੈ ਦੀ ਸਾਰਾ ਕੁਝ ਪਰਚੀ ਪੁਰਚੀ ਤੇ ਲਿਖਿਆ ਸੀ ਸਮਾਨ ਹਾਏ ਹਾਏ ਵੇ ਗੱਲ ਸੁਣ ਮੇਰੀ ਲੈ ਵੇ ਖੜਤਾ ਜਾ ਕੀ ਹੋ ਗਿਆ ਕੀ ਭੁੱਲੇ ਜੀ ਵੇ ਪਰਚੀ ਤਾਂ ਮੈਂ ਲੈ ਆਈ ਤੇ ਪਰਸ ਲੈ ਕੇ ਨਹੀਂ ਆਈ ਤੈਨੂੰ ਦਿਮਾਗ ਕਿੱਥੇ ਹੁੰਦਾ ਹੈ ਖੜ ਜਾ ਇੱਥੇ ਲਿਆਉਣਾ ਫਿਰ ਮੈਂ ਦੋ ਮਿੰਟ ਚ ਆ ਗਿਆ ਵੇ ਮੈਂ ਕੱਲੀ ਖੜਾ ਇੱਥੇ ਉਹ ਇੱਥੇ ਖੜ ਜਾ ਦੋ ਮਿੰਟ ਫਿਰ ਆਉਣਾ ਆ ਗਿਆ ਮੈਂ ਖੜ ਜਾ ਪਹਿਲਾਂ ਤਾਂ ਸੁਰਤ ਨਹੀਂ ਰਹੀ ਤੈਨੂੰ ਪਰਦਾਈ ਹੋਈ ਗੱਲ ਹੈ ਟੈਂਪੂ ਵੀ ਲੰਘ ਗਿਆ ਮਿੰਨੀ ਵੀ ਲੰਘ ਗਈ ਅੱਜ ਦਾ ਦਿਹਾੜੀ ਫੁੱਟੂ ਅੱਜ ਨਹੀਂ ਕੁਛ ਮਿਲਦਾ ਯਾਰ ਉਡਾ ਜਾ ਇੱਕ ਉਹ ਖੜਾ ਹੀ ਮੇਰੇ ਥੱਲੇ ਆਉਣਾ ਹੋਵੇ ਤੁਸੀਂ ਖੜਾ ਲੈ ਹੋਰ ਬਥੇਰੇ ਸੰਤ ਆਉਂਦੇ ਨੇ ਗਾਂ ਉਹ ਦਮ ਦੇ ਬੈਠੀ ਕਿੱਧਰ ਆ ਕੀ ਹੋ ਗਿਆ ਤੁਹਾਨੂੰ ਕਿੱਧਰ ਜਾਣਾ ਮੈਂ ਤਾਂ ਸੁਨਾਮ ਜਾਣਾ ਚੱਲ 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 ਮਰਬਾ ਲੈ ਖੜਾ ਦੋ ਸਿਰ ਹਾਂ ਬਾਈ ਮੇਰੇ ਜਵਾਕ ਨੇ ਨਾਲ ਮੇਰੇ ਜਵਾਕ ਨੇ ਨਾਲ ਮੈਂ ਤੁਹਾਨੂੰ ਕਿੱਧਰ ਟੰਗੂਗਾ ਯਾਰ ਫੇਰ ਕੀ ਹੋ ਗਿਆ ਜਵਾਕਾਂ ਨੂੰ ਗੋਦੀ 'ਚ ਲੈ ਲਾਂਗੇ ਓਏ ਉਹ ਜਵਾਕ ਨਹੀਂ ਚੋਰੇ ਉਹ ਘਰ ਵਾਲੀ ਆ ਮੇਰੀ ਮੇਰੇ ਨਾਲ ਓਹੋ ਜਵਾਕ ਤੇ ਘਰ ਵਾਲੀ ਫਰਕ ਹੀ ਨਹੀਂ ਤੁਹਾਡੇ ਜਵਾਕ ਹੁਣ ਤਾਂ ਤੁਹਾਨੂੰ ਪਤਾ ਲੱਗੇ ਕਾਹਨੂੰ ਸਾਨੂੰ ਪਤਾ ਹੈ ਰਾਨਾ ਨਹੀਂ ਕਰਨੀ ਨਹੀਂ ਸਾਨੂੰ ਪਤਾ ਹੈ ਹੋਰ ਹੁਣ ਤੈਨੂੰ ਹੀ ਪਤਾ ਹੈ ਤੈਨੂੰ ਵੱਡਾ ਪਿਓ ਜਵਾਕ ਮੈਂ ਤਾਂ ਐ ਸਮਝ ਨਹੀਂ ਆਉਂਦੀ ਤੇਰੇ ਵਰਗਾ ਪਤਾ ਨਹੀਂ ਕਿਹਨੇ ਕਰਤਾ ਇਹ ਜੇ ਨੂੰ ਬੇਸੂਹਿਆਂ ਨੂੰ ਜਿਹਨੂੰ ਜਵਾਕਾਂ ਦੇ ਘਰ ਵਾਲੀ 'ਚ ਫਰਕ ਹੀ ਨਹੀਂ ਪਤਾ ਮਿੰਨੀ ਆ ਜਾਊ ਇਤਨੇ ਹੈਲੋ ਹਾਂ ਇਹ ਤਾਂ ਕੋਈ ਗੱਲ ਹੈ ਕੁਛ ਨਹੀਂ ਮੈਂ ਤਾਂ ਕਿੰਨੇ ਰਿਸ਼ਤੇ ਕਰਾਤੇ ਪੜੀਏ ਮੁੰਡਾ ਬੈਂਕ 'ਚ ਲੱਗਿਆ ਹੋਇਆ ਚੰਗੀ ਨੌਕਰੀ ਹੈ ਪੱਕੀ ਗੱਲ ਹੈ ਮੈਂ ਤੈਨੂੰ ਦੱਸਾਂ ਹਾਂ ਹਾਂ ਚੰਗਾ ਫਿਰ ਮੈਂ ਘਰੇ ਜਾ ਕੇ ਗੱਲ ਕਰਦੀ ਹਾਂ ਸ਼ਿਬੋ ਵੇ ਹੁਣ ਕੀ ਤੇਰੇ ਸੱਪ ਲੜ ਗਿਆ ਹਾਏ ਮੈਨੂੰ ਵੀ ਕਰਾ ਦੇ ਕੀ ਕਰਾਉਂਦੀ ਫਿਰਦੀ ਹੈ ਰਿਸ਼ਤਾ ਹੋਰ ਹੁਣ ਵੇ ਤੈਨੂੰ ਤਾਂ ਕੋਈ ਸਿਵਿਆਂ ਵਾਲੀ ਉਲਦੀ ਕੂ ਹੁਣ ਤੂੰ ਇੱਥੇ ਨਾ ਤੂੰ ਜਾ ਕੇ ਕਰ ਵੀ ਤੈਨੂੰ ਰਿਸ਼ਤੇ ਹੋਰ ਹੋ ਜਾਣਗੇ ਸਿਵਿਆਂ 'ਚ ਹੀ ਭਾਲਦੇ ਕੋਈ ਸਿਵਿਆਂ 'ਚ ਤਾਂ ਤੈਨੂੰ ਲੱਗੂ ਜੇ ਤੂੰ ਜਾਵੇਂਗਾ ਨੇੜੇ ਹੀ ਨੇ ਤੁਰ ਕੇ ਦੇਖਿਆ ਜੇ ਮਿਲ ਜੂਗਾ ਹੀ ਛੱਡ ਕੇ ਆਵਾਂ ਵੇ ਮੇਰੀ ਗੱਲ ਸੁਣ ਇੱਕ ਕੰਜਰਾ ਤੇਰੀ ਰਗ ਰਗ ਤੋਂ ਸਿਆਣੂਆਂ ਮੈਂ ਤੂੰ ਮੈਨੂੰ ਹਵਾ ਨਾ ਦਿਖਾ ਸੁਣਦਾ ਬਾਕੀ ਗੱਲ ਸਾਈਕਲ ਮੰਗਵਾ ਕੋਈ ਤੈਨੂੰ ਪਿੰਡ 'ਚੋਂ ਦਿੰਦਾ ਨਹੀਂ ਤੂੰ ਮੋਟਰਸਾਈਕਲ ਕਿੱਥੋਂ ਲਿਆਵੇਂਗਾ ਗੱਲ ਤਾਂ ਕਰ ਦਸ ਤੇਰਾ ਮੰਗਾਵਾ ਬਾਹੂ ਮੈਂ ਯੋਰ ਹੱਥੋਂ ਪੇ ਲੈ ਜਾਉਂ ਅਰੇ ਤੇਰੇ ਬਾਹਾਂ ਤੋੜ ਦੂੰ ਮੈਂ ਛੋਟੀ ਸੈ 35 ਦੇ ਭੋਲੇ ਕੇ ਗੱਡੀਆਂ ਕਿਵੇਂ ਖੜੀਆਂ ਸੀ ਬਾਹਰ ਤੇ ਕੱਲ ਰੌਲਾ ਪੈ ਗਿਆ ਸੀ ਉਹਨਾਂ ਦੇ ਭੋਲੇ ਕੇ ਹਾਂ ਪਤਾ ਨਹੀਂ ਤੈਨੂੰ ਨਾ ਟਰਾਲੀ ਵੀ ਤੀਕ ਹਾਂ ਵੱਡੀ ਸੀ ਇੱਕ ਵਾਲੀ ਹਾਂ ਹੈਗੀ ਸੀ ਸਮਾਨ ਚੱਕਿਆ ਗਿਆ ਰਿੰਕੂ ਦਾ ਓਹੋ ਹੋਰ ਕਿਵੇਂ ਬਈ ਕੱਟਿਆ ਨਹੀਂ ਪੂਰੀ ਪਈਆ ਪੱਦੋ ਕਾਰਾ ਹੋਇਆ ਉਹ ਤੋਂ ਕਦੇ ਕੋਈ ਆਪਾਂ ਨੂੰ ਕਰਾਇਆ ਨੀ ਦੇਖ ਲੈ ਹੋਰ ਕੋਈ ਸਾਕ ਨੇਕਰੇ ਨੇਕਰੇ ਚੜੇ ਨਾ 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 ਚੜੇ ਮੇਰਾ ਬਾਪੂ ਦੇਖਿਆ ਤੇਰਾ ਬਾਪੂ ਤਾਂ ਨੀ ਦੇਖਿਆ ਸਿਰਾ ਤੇਰੀ ਬੇਬੇ ਜਰੂਰ ਬਾਂਸੇ ਕੇ ਬੈਠੀ ਅੰਦਰ ਗੱਲਾਂ ਕਰਦੀ ਹੈ ਬਸ ਤੁਹਾਡੇ ਕੋਲ ਤਾਂ ਉਹੀ ਗੱਲ ਹੁੰਦੀ ਹੈ ਜਿਹੜੀ ਗੱਲ ਪੁੱਛੋ ਬੁੜੀ ਤੇ ਲਾ ਕੇ ਸਿੱਟ ਦਿੰਦੇ ਹੋ ਤੁਸੀਂ ਤਾਂ ਤੁਹਾਨੂੰ ਕੋਈ ਹੋਰ ਵੀ ਕੋਈ ਕੰਮ ਹੈ ਹੁਣ ਤੇਰਾ ਬਾਪੂ ਲੰਘ ਗਿਆ ਜਾਂ ਉਹ ਦੱਸ ਦਿੰਦੇ ਦੱਸ ਦਿੰਦੇ ਤੁਹਾਡੇ ਕੋਲ ਹੋਰ ਕੋਈ ਕੰਮ ਹੀ ਨੀ ਕੱਲ ਨੂੰ ਤੁਹਾਡੇ ਵੀ ਜਨਾਨੀ ਆਉਣੀ ਆ ਫਿਰ ਦੱਸ ਕੀ ਕਰੋਗੇ ਤੁਸੀਂ ਐਦੂ ਬਾਅਦ ਆਊ ਹੁਣ ਮਾੜੀ ਮੋਟੀ ਸ਼ਰਮ ਮੰਨ ਲਿਆ ਕਰੋ ਇਹ ਤੋਂ ਹਰਖ ਕਰ ਦਿਓ ਫਿਰ ਤੁਸੀਂ ਹਰਖ ਕਰ ਦਿਓ ਹਾਂ ਫਿਰ ਹਰਖ ਦਾ ਸਾਲਾ ਚਰਦਾ ਮੁੱਕ ਗਿਆ ਹੋਰ ਹੁਣ ਆਪਾਂ ਨੂੰ ਲੋੜ ਹੀ ਕੀ ਆ ਹੈ ਓਏ ਆ ਕਾਈ ਲੈ ਜਰਦਾ ਦੇਈ ਯਾਰ ਓਏ ਜਰਦਾ ਯਾਰ ਪੂਰੀ ਘਰੇ ਰਹਿ ਗਈ ਮੈਨੂੰ ਲੱਗਦਾ ਘਰੇ ਰਹਿ ਗਈ ਪੂਰੀ ਤੂੰ ਦੇਖ ਲੈ ਉਹ ਯਾਰ ਕੋਈ ਕੰਮ ਤਾਂ ਕਰ ਲਿਆ ਕਰੋ ਕੁਛ ਨਵੀਂ ਤਾਜੀ ਪਿੰਡ ਦੀ ਲੱਗੀ ਆ ਪਤਾ ਹੈ ਨਵੀਂ ਤਾਜੀ ਪਿੰਡ ਦੀ ਹਾਂ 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 ਨਵੀਂ ਤਾਜੀ ਤਾਂ ਸੱਚ ਭਾਈ ਮੈਂ ਦੱਸਣੀ ਭੁੱਲ ਗਿਆ ਤੁਹਾਨੂੰ ਓਏ ਕੱਲ ਸੁਣੋ ਮੇਰੀ ਆਪਣੀ ਤਾਂ ਖੇ ਹੋ ਰਹੀ ਆ ਪਿੰਡ 'ਚ ਨਖੇਦੀ ਪੂਰੀ ਕਿਵੇਂ ਇੱਕ ਤਾਂ ਲਵਲੀ ਕੈਲੀ ਰਲੀ ਪਈ ਹੈਗੀ ਉਹ ਉਹ ਇਹਦੀ ਖੇਤ ਖੇਤ ਆਈ ਸੀ ਇਹਨੂੰ ਚਾਹ ਪਿਉਂਦਾ ਸੀ ਇਹਨੂੰ ਚਾਹ ਪਿਉਂਦੇ ਤੇ ਇੱਕ ਤਾਂ ਹੋਰ ਰਲੀ ਖੜੀ ਆ ਇੱਕ ਸੀਬੋ ਵਿਚੋਲਣ ਰਲੀ ਸੀਬੋ
काम गलत हो गया। इट का जवाब पत्थर नाल होर हुण पढ़ा दो। कम की है अपना? ये काम भी ठीक है। तू चक बब्बू मेरी गल सुनो, ये काम मथ के हो असी चकदे हां सीबू नु। आहो मंजूर है? चक्की रह जा पुठियां ना मुड़न। मैं देखी चलनी याद रखन मुड़ के चुगली ना करन पिंड च। तू आए देखी बनदा की आ। चल चलो फिर कौल ना करो। चलो हां कौल नहीं फिर। गल सुनो आ पहले तो जर्दे वाली पुड़ी लो दुकान तो यार। चल इने उड़ता पंछी लवांगे। नहीं मोमबत्ती वाली सस्ती होगी। मोमबत्ती पुछी लो कासर ना छड़े हुण कोई जाने दा है क्या? हां मेरी गल सुन लो। जे हुण कासर रहेगी सारी जिंदगी दे मेने। ओए बस ਮੰਗਰ ਕੀ ਬੜੇ ਮੇ ਲੈਣਾ ਹੋ? ਗੱਲ ਤਾਂ ਸੁਣ ਲੈ, ਸਾਰਾ ਦਿਨ ਆਣ ਬਣ ਹੀ ਰਹਿਣੀ ਐ। ਸੱਪ ਮੂੰਹ ਐ ਰੱਖਦੀਆਂ ਫਣ ਚੱਕ ਕੇ ਆਣ ਬਣ ਸਾਰਾ ਦਿਨ ਨਹੀਂ ਭੁਗਦੀ। ਕੰਮ ਦੀ ਗੱਲ ਵੀ ਹੁੰਦੀ ਐ ਬੇ। ਫਿਰ ਕੋਈ ਕੰਮ ਦੀ ਗੱਲ ਦੱਸੋਗੇ ਵੀ? ਕੰਮ ਦੀ ਗੱਲ ਕਰਨੀ ਆਇਆ ਸੀ ਬੋ। ਠੰਡੀ ਰਹਿ ਮਾੜੀ ਜੀ, ਤੂੰ ਮਤਲਬ ਡੰਡਾ ਨਾ ਖਾ ਲਈ, ਪਿੱਛੇ ਹੋ ਕੇ ਗੱਲ ਕਰ। ਕੋਕਾ ਕੋਲਾ ਗੱਲ ਸੁਣ ਸੀ ਬੋ। ਗੱਲ ਆ ਤੇਰੇ ਭਲੇ ਦੀ ਸੀ ਬੋ। ਹਾਂ ਜੇ ਮੰਨੇਗੀ। ਹਾਂ ਅੱਛਾ ਦੇਖ ਅਸੀਂ ਬੱਬੂ ਗੁਣ ਗਾਉਂਦੀ ਫਿਰਦੀ ਆ ਜਿਹੜੀ ਤੂੰ ਬਾਹਲੀ ਚੰਗੀ ਕਹਿੰਦੀ। ਅੱਛਾ ਪਿੱਠ ਪਿੱਛੇ ਤੇਰੀ ਪਿੱਛੇ ਪਤਾ ਕੀ ਕਹਿੰਦੀ ਆ? ਕਹਿੰਦੀ ਸੀਬੋ ਮੈਨੂੰ ਪੁੱਛ ਕੇ ਸੂਟ ਪਾਉਂਦੀ ਆ ਹੁਣ। ਖੌਰੂ ਪਾ ਰੱਖਿਆ ਖੌਰੂ ਨਾ ਦੇਖ ਲੈ। ਕਹਿੰਦੀ ਆ ਮੇਰੇ ਕਹੇ ਤੋਂ ਉੱਠਦੀ ਆ ਸੀਬੋ। ਹਾਂ ਪਿੰਡ 'ਚ ਡੋਰੂ ਪੜਦੀ ਫਿਰਦੀ ਆ। ਕਾਹਦਾ? ਕਹਿੰਦੀ ਬੱਬੂ ਤਾਂ ਸਾਰਾ ਦਿਨ ਚੱਕ ਕੇ ਸਕੂਟਰੀ, ਸਾਰਾ ਦਿਨ ਪਿੰਡ 'ਚ ਗੇੜੇ ਦਿੰਦੀ ਆ। ਹਾਂ ਕਦੇ ਸੁਨਾਮ ਕਦੇ ਸੰਗਰੂਰ, ਅੱਖ ਨੇ ਵੜਦੀ ਆ। ਅੱਛਾ ਤਾਂ ਕੀ ਗੱਲ, ਮੈਂ ਉਹਨਾਂ ਦਾ ਤੇਲ ਫੂਕਦੀ ਆ, ਮੈਂ ਆਪਦਾ ਤੇਲ ਫੂਕਦੀ ਆ, ਆਪਦੇ ਕੰਮ ਜਾਨੀ ਆ। ਲੈ ਇੱਕ ਥਾਲੀ ਚ ਖਾ ਕੇ ਉੱਥੇ ਸੇਕ ਪਾਉਂਦੀ ਆ। ਮੈਂ ਲਿਆਈ ਜੁੱਤੀ ਭੀਖਿਓ। ਹਾਂ ਕਹਿੰਦੀ ਦੂਜੇ ਦਿਨ ਟਮਕ ਚੱਕ ਲਿਆ ਸੀ ਬੋ ਨੇ ਤਾਂ। ਹਾਂ ਮੈਂ ਮੱਚ ਗਿਆ, ਬਰੋਬਰ ਦੀ ਲਿਆਂਦੀ, ਇੰਨਾ ਮੈਂ ਮਰ ਗਿਆ। ਆ ਉਹਦੀ ਮੇਰੇ ਨਾਲ ਦੀ ਜੁੱਤੀ ਹੈ ਫਿਰ। ਹਾਂ ਮੈਨੂੰ ਹੁਣ ਕੀ ਪਤਾ। ਲੈ ਦੱਸ ਜੇ ਤੈਂ ਗੱਲ ਸੁਣੀ ਹੁੰਦੀ ਭਲਾ, ਤੂੰ ਕਿੱਥੋਂ ਚੱਲਦੀ? ਹਾਂ ਲੈ ਦੇਖ ਲੈ ਪਿੱਛੇ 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 ਅਸੀਂ ਤਾਂ ਤੇਰੇ ਨਾਲ ਮਖੌਲ ਕਰਦੇ ਆ। ਵੱਖਰੀ ਗੱਲ ਹੈ ਵੀ ਭਾਈ ਸਾਨੂੰ ਨਹੀਂ ਇਹ ਗੱਲਾਂ ਚਾਹੀਦੀ, ਸਾਡਾ ਕਾਲ ਜਾ ਮੱਚਦਾ। ਸਾਨੂੰ ਤਾਂ ਜਦੋਂ ਪਤਾ ਲੱਗਿਆ ਨਾ। ਕਹਿੰਦੀ ਆਪਦੇ ਬੰਦੇ ਨੂੰ ਨਹੀਂ ਭਤੀਜ ਦੀ, ਉਹਦਾ ਕੀ ਹੱਕ ਆ ਭਣਾ ਤੈਨੂੰ ਬੋਲਣ ਦਾ? ਹੁਣ ਆਪਣਾ ਸਹਿਚਾਰ ਆ, ਮੇਰਾ ਤਾਂ ਕਾਲ ਜਾ ਮੱਚਿਆ ਜਦੋਂ ਮੈਨੂੰ ਗੱਲ ਪਤਾ ਲੱਗੀ। ਨਾ ਬਾਈ ਮੇਰੀ ਗੱਲ ਸੁਣ, ਵੀ ਮੈਂ ਕਿਹੜਾ ਉਹਦਾ ਬੰਦਾ ਰੱਖ ਲਿਆ ਹੈ? ਮੈਂ ਤਾਂ ਆਪਦਾ ਬੰਦਾ, ਮੇਰੇ ਬੰਦੇ ਨੂੰ ਚਾਹੇ ਮੈਂ ਡਰਾ ਕੇ ਰੱਖਾਂ ਚਾਹੇ ਥੱਲੇ ਲਾ ਕੇ ਰੱਖਾਂ, ਉਹਦਾ ਮਤਲਬ ਕੀ ਕਹਿਣ ਦਾ? ਆਹੋ ਭਾਈ 100 ਗੱਲਾਂ ਹੁੰਦੀਆਂ ਨੇ ਆਪਦੇ ਘਰ 'ਚ। ਚੁੰਨੀ ਚੁੰਨੀ ਦੀ ਗੱਲ ਆ ਗਈ। ਕਹਿੰਦੇ ਕਹਿੰਦੇ ਚੁੰਨੀ ਸੀਬੋ ਪਹਿਲਾਂ ਦਿਖਾ ਕੇ ਜਾਂਦੀ ਹੈ ਬੱਬੂ ਨੂੰ, ਫਿਰ ਚੁੰਨੀ ਲੈਂਦੀ ਹੈ। ਬੇ ਫਿਰ ਮੇਰਾ ਉਹਦੇ ਨਾਲ ਮਨ ਮਿਲਿਆ ਹੋਇਆ ਜੀ, ਮੈਨੂੰ ਕੀ ਪਤਾ ਵੀ ਇੱਕ ਥਾਲੀ 'ਚ ਖਾ ਕੇ ਸੇਕ ਪਾਊਗੀ ਮੇਰੇ ਨਾਲ। ਗੱਲ ਹੈ ਮੈਨੂੰ ਕੀ ਪਤਾ ਸੀ ਮੇਰੇ ਬੈਠੇ ਪਿੱਛੇ ਐ ਵੱਢਵਾਂਗਾ ਕਰੂਗੀ ਉਹ। ਦੂਰ ਰਹੀਦਾ ਹੁੰਦਾ ਸੀ ਤੋਂ ਪਾਸਾ ਵੱਟਿਆ ਚੰਗਾ। ਅੱਛਾ ਕੱਲ ਨੂੰ ਕੁਛ ਹੋਰ ਕਹੂਗੀ। ਆਪਾਂ ਇੱਜ਼ਤਦਾਰ ਬੰਦੇ, ਆਪਣੀ ਤਾਂ ਬੇਇੱਜ਼ਤੀ ਕਰਦੀ ਫਿਰਦੀ ਆ ਪਿੰਡ 'ਚ ਉਹ। ਸਾਰੇ ਪਿੰਡ 'ਚ ਗੱਲ ਉੱਡੀ ਆ। ਗੱਲ ਤਾਂ ਆ ਭਾਈ ਤੇ ਤੋਂ ਹੂੰ ਹੀ ਮੱਚਦੀ ਆ, ਤੂੰ ਆ ਸੋਹਣੀ ਵਾਲੀ, ਹੁਣ ਉਹ ਤਾਂ ਬੁੜੀ ਆ ਹੈਂ। ਅੱਛਾ ਹੋਰ ਉਹਨੂੰ ਤਾਂ ਹੈਗਾ ਵੀ ਕਿਤੇ ਬੱਬੂ ਮੇਰੇ ਨਾਲ ਮੂਹਰੇ ਨਾ ਲੰਘ ਜੇ ਪਿੰਡ 'ਚ ਮੇਰੀ ਦਾਤੜੀ ਰਹੇ। ਲੈ ਦੱਸ ਲੈ ਲੋਕਾਂ ਦੇ ਆਹ ਮੱਚ ਪਤਾ ਨਹੀਂ ਕਿਵੇਂ ਆ ਜਾਂਦੀ ਵੀ ਮੇਰੇ ਤੋਂ ਮੂਹਰੇ ਨਾ ਲੰਘ ਜੇ, ਮੇਰੇ ਤੋਂ ਮੂਹਰੇ ਨਾ ਲੰਘ ਜੇ ਹੈ। ਮਿਹਨਤ ਕਰਦੇ ਆ, ਕੰਮ ਕਰਦੇ ਆ, ਕਿਹੜਾ ਕਿਸੇ ਦਾ ਲੈ ਕੇ ਖਾਂਦੇ ਆ। ਦੇਖ ਲੈ ਕੋਈ ਨਾ
ਮੈਨੂੰ ਟੱਕਰ ਨਾ ਦੇ। ਜੁੱਤੀ ਕਿਹੜਾ ਮੈਂ ਮੁਕਸਰ ਤੋਂ ਲਿਆਂਦੀ ਆ, ਫੇਰ ਕੀ ਹੋ ਗਿਆ ਜੀ ਉਹਦੇ ਨਾਲ ਜੁੱਤੀ ਲੈ ਲਈ ਮੈਂ? ਸ਼ੀਪੋ ਗੁੱਸਾ ਪੂਰਾ ਫੁੱਲ ਕਰ ਲੈ, ਦੇਖ ਲੈ ਪਿੰਡ 'ਚ ਜਦੋਂ ਤੂੰ ਆਈ ਸੀ ਨਾ ਪੂਰੀ ਤੜੀ ਚੱਲੀ ਆ ਤੇਰੀ, ਉਹ ਗੱਲ ਨੀ ਰਹੀ ਸ਼ੀਪੋ ਹੁਣ। ਨਾ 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 ਬੇ ਮੇਰੀ ਗੱਲ ਸੁਣ ਲੈ, ਇੱਕ ਭਾ ਬਦਲ ਜੂ ਸ਼ੀਪੋ ਦਾ ਸੁਭਾਅ ਨਹੀਂ ਬਦਲਦਾ। ਆਏ ਹਾਏ ਹਾਏ ਹਾਏ, ਇਹ ਵੀ ਮੈਂ ਲਿਖ ਕੇ ਦੇਤਾ ਤੈਨੂੰ। ਸ਼ੀਪੋ ਤੇਰੀਆਂ ਆਹੀ ਗੱਲਾਂ ਨੇ ਕੀ ਰੱਖਿਆ ਸਾਨੂੰ? ਕੋਈ ਨਾ, ਫਿਰ ਮੈਂ ਦੇਖਦੀ ਆ, ਦੇਖਦੀ ਆ ਕੀ ਬਣਦਾ। ਸੁੱਕਾ ਨਾ ਜਾਵੇ ਇਸ ਘਰ, ਮੈਂ ਕਹਿੰਦਾ ਦੇਖ ਸਹੀ ਤੂੰ, ਬੱਬੂ ਕੀ ਜਾਣੂਗੀ ਮੈਨੂੰ, ਕੜਪਦੇ ਦੇਖ ਸਹੀ ਤੂੰ। ਮੂਰੇ ਸਰਪੰਚ ਚ ਤੂੰ ਹੀ ਖੜੀ ਹੋਏਗੀ ਸਰਪੰਚੀ ਚ ਆਪਣੀ ਚ, ਉਹਨੂੰ ਆਏਗਾ ਕਿਤੇ ਵੀ ਇਹ ਨਾ ਹੋ ਜੇ ਬੱਬੂ, ਆਪ ਬਣ ਨੂੰ ਫਿਰਦੀ ਆ ਉਹ। ਕੋਈ ਗੱਲ ਨੀ, ਹੁਣ ਟੱਕਰਨ ਦੇ ਮੈਨੂੰ, ਅੱਗੇ ਤਾਂ ਮੈਂ ਪੈਰੀ ਹੱਥ ਲਾਉਂਦੀ ਸੀ ਨਾ, ਉਹੀ ਗੱਲ ਲੈ ਸਵਾਦ। ਬਾਕੀ ਆਪਣਾ ਭਾਈ ਕੱਲ ਨੂੰ ਨਾਨਾ ਆਵੇ ਹੈ, ਮੇਰਾ ਤਾਂ ਆਪਣਾ ਤੁਹਾਡੇ ਘਰ ਨਾਲ ਸਹਿਚਾਰ ਸੀ, ਮੈਂ ਤੁਹਾਨੂੰ ਤਾਂ ਦੱਸਣ ਆ ਗਿਆ, ਨਹੀਂ ਆਪਾਂ ਨੂੰ ਕੋਈ ਲੋੜ ਨਹੀਂ ਉਰਾ ਪਰਾਂ ਗੱਲ ਕਰਨ ਦੀ ਕਿਸੇ ਦੀ। ਅੱਛਾ ਅੱਛਾ, ਕੋਈ ਗੱਲ ਨਹੀਂ, ਹੁਣ ਮੈਨੂੰ ਮਿਲ ਦੇ, ਮੈਂ ਦੱਸੂ ਪਤਾ ਉਹਨੂੰ। ਮਨ ਕਰਦੀ ਆ ਦੇਖ ਲੈ, ਹੈ ਚੁਗਲੀਆਂ ਕਰ ਕਰਕੇ ਮੇਰਾ ਢਿੱਡ ਭਾਰਤਾ ਲੋਕਾਂ ਕੋਲ, ਹਜੇ ਕਹਿੰਦੀ ਮੈਨੂੰ ਬਖਸ਼ ਦੇ। ਬੱਬੂ ਨੀ ਬੱਬੂ ਬਾਹਰ ਨਿਕਲ, ਇੱਧਰ ਪੁੱਛਾਂ ਤੇਰਾ ਗੋਤ ਤੇਰਾ ਸਮਾਰ ਕੇ ਮੈਂ। ਲੋੜ ਨੀ ਮੈਨੂੰ ਗੋਤ ਪੁੱਛਣ ਦੀ, ਤੇ ਮੇਰੇ ਬਾਹਰ ਚਾਉਣ ਦੀ ਲੋੜ ਨੀ ਨਾਲੇ ਤੈਨੂੰ। ਤੂੰ ਮੇਰੇ ਚੁਗਲੀਆਂ ਕਾਹਤੋਂ ਕਰਦੀ ਫਿਰਦੀ, ਕਿਹੜੀ ਮੈਂ ਤੇਰੇ ਨਾਲ ਜੁੱਤੀ ਲੈਦੀ, ਕਿਹੜੀ ਮੈਂ ਚੁੰਨੀ ਲੈ ਲਈ, ਤੇ ਸ਼ਰਮੇ ਨਹੀਂ ਰਹੀ ਨੂੰ? ਮੈਨੂੰ ਆਏ ਦੱਸ ਵੀ ਤੂੰ ਮੇਰਾ ਕੀ ਮਾੜਾ ਦੇਖ ਲਿਆ? ਤੂੰ ਕਹਿੰਦੀ ਵੀ ਸਕੂਟਰੀ ਚੱਕਦੀ ਆਏ ਨੂੰ, ਤੇ ਸਕੂਟਰੀ ਚੱਕਦੀ ਆਏ ਨੂੰ ਬਸ ਮੇਰਾ ਕੀ ਮਾੜਾ ਦੇਖਿਆ ਤਾਂ? ਤੂੰ ਮੈਨੂੰ ਬੁੜੀ ਤੀ, ਮੈਨੂੰ ਚੁੰਨੀਆਂ ਪਰਖ ਰਹੀ ਆ, ਕੀ ਗੱਲ ਆ? ਤੈਨੂੰ ਸ਼ਰਮ ਨਹੀਂ ਰਹੀ? ਇਹ ਤੈਨੂੰ ਸ਼ਰਮਾ, ਤੂੰ ਮੈਨੂੰ ਕਿੰਨਾ ਕੁਛ ਬੋਲਦੀ ਆ ਵੀ ਅਖੇ ਬੰਦਾ ਥੱਲੇ ਲਾ ਰੱਖਿਆ, ਫਲਾਨਾ ਕਰ ਰੱਖਿਆ, ਦੱਸ ਮੈਂ ਤੇਰਾ ਲੈ ਕੇ ਖਾ ਗਈ ਕੁਛ? ਨਾ ਤੂੰ ਮੇਰੀ ਗੱਲ ਜੰਮੀ ਸਿਰੇ ਲਾਤੀ, ਜੋੜੇ ਜੁੱਤੀਆਂ ਬੁੜੇ ਬੁੜੇ ਪਾਉਂਦੇ ਹੁੰਦੇ ਨੇ, ਤੂੰ ਜਾਦੇ ਰਕਾਨ ਵੀ ਮੈਂ ਪਾਵਾਂ? ਤੂੰ ਜੋ ਮਰਜ਼ੀ ਕਰ, ਮੇਰੇ ਦਰਵਾਜ਼ੇ ਤੇ ਆਉਣ ਦੀ ਲੋੜ ਨਹੀਂ, ਤੂੰ ਬੁੱਢੀ ਠਹਿਰੀ ਸੀ ਤਾਂ ਕਰਕੇ ਤੇਰੀ ਗੱਲ ਗਾਹ ਕੰਮ ਕਰ। ਹਾਂ ਤੂੰ ਮੇਰੀ ਗੱਲ ਕਰਦੀਆਂ ਗੀ, ਮੇਰੇ ਆਉਣ ਦੀ ਲੋੜ ਨਹੀਂ, ਠੀਕ ਹੈ? ਕਿਉਂ ਨਹੀਂ? ਹਾਂ ਹਾਂ, ਚੱਲ ਪਾਸੇ ਹੱਟ ਜਾ, ਪਾਸੇ ਹੱਟ ਜਾ। ਹਾਂ ਅੱਜ ਮੈਨੂੰ ਇੱਕ ਪਾਸਾ ਕਰ ਹੀ ਲੈ ਦੇ, ਆਈ ਬੱਬੂ ਕੰਧ ਤੇ। ਹਾਂ ਹਾਂ, ਇੱਕ ਪਾਸਾ ਕਰ ਦੇ, ਗੱਲਾਂ ਕਰ ਦੀ, ਅਖੇ ਸਕੂਟਰੀ ਲੈ ਕੇ ਚਲੇ ਫਿਰਦੀ ਆ, ਹਲਾਲਾ ਕਰ ਹੀ ਲੈ ਦੀ ਆ, ਮੈਂ ਛੋਟਾ ਖਾ ਗਈ ਚੁਗਲੀਆਂ ਕਰ ਕਰ ਕੇ ਮੇਰੇ ਨਾਲ, ਨਹੀਂ ਤੂੰ ਤਾਂ ਮੇਰੀਆਂ ਚੁਗਲੀਆਂ ਕਰਦੀਆਂ, ਹੱਟ ਬਾ ਹੱਟ ਪਾਸੇ, ਅੱਜ ਮੈਨੂੰ ਦੇਖ ਹੀ ਲੈਣ ਦੇ, ਆ ਜਾ ਫਿਰ, ਹਾਂ ਜਾਣੀ ਮੈਨੂੰ ਲੈ ਕੇ ਕਰਦੀ ਆ, ਕਿਤੇ ਕਹਿੰਦੇ ਬੁੜੀ ਐ।